ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹੱਲਾ ਤੀਜਾ ਬਾਬੀ ਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ ਬੇਗੈ ਨੋ ਫੁਰਮਾਨ ਹੋਆ ਵਰਸਾ ਹੋ ਕਿਰਪਾ ਧਾਰ ਆਉ ਤੇ ਨ ਕੈ ਬਲੇ ਹਾਰਣੈ ਜਿਨੀ ਸੱਚ ਰਖਿਆ ਉਰਤਾਰ ਨਾਨਕ ਨਾਮੇ ਸਭ ਹਰੀਆਵਲੀ ਗੁਰ ਕੈ ਸਬਦ ਵਿਚਾਰ ਮਹੱਲਾ ਤੀਜਾ ਬਾਬਿਹਾ ਇਵ ਤੇਰੀ ਤਖਾ ਨ ਉਤਰੈ ਜੇ ਸੋ ਕਰਹਿ ਪੁਕਾਰ ਨਦਰੀ ਸਤਗੁਰ ਪਾਈਐ ਨਦਰੀ ਉਪਜੈ ਪਿਆਰ ਨਾਨਕ ਸਾਹਿਬ ਮਨ ਵਸੈ ਵਿਚਹੁ ਜਾਹਿ ਵਿਕਾਰ ਪੌੜੀ ਇਕ ਨੈ ਇਕ ਜੈਨੀ ਉੱਜੜ ਪਾਏ ਧੁਰੋ ਹੋ ਕੁਆਇਆ ਇਨ ਮੁਖ ਨਾਹੀ ਨਾਮ ਨਾ ਤੀਰਤ ਨਾਇਆ ਹੱਥੀ ਸਿਰਖੋ ਹਾਇਨ ਪੱਦ ਕਰਾਇਆ ਕੋ ਚਿਲ ਰਹਾ ਹੈ ਦਿਨ ਰਾਤ ਸਬਦ ਨਾ ਪਾਇਆ ਤਿੰਨ ਜਾਤ ਨਾ ਪਤ ਨਾ ਕਰਮ ਜਨ ਬਗਵਾਇਆ ਮਨ ਝੂਠਾ ਵੇ ਜਾਤ ਝੂਠਾ ਖਾਇਆ ਬਿਨ ਸਬਦ ਐ ਆਚਾਰ ਨਾ ਕਿਨਹੀ ਪਾਇਆ ਗੁਰਮੁਖ ਓੰਕਾਰ ਸੱਚ ਸਮਾਇਆ ਸੋ ਲੋਕ ਮਹਲਾ 3 ਜਾ ਸਾਵਣ ਸਰਸੀ ਕਾਮਣੀ ਗੁਰ ਸਭ ਦੀ ਵਿਚਾਰ ਨਾਨਕ ਸਦੀ ਨਾਨਕ ਸਦਾ ਸੁਹਾਗਣੀ ਗੁਰ ਕਹਿ ਹਿਤ ਅਪਾਰ ਮਹਲਾ 3 ਜਾ ਸਾਵਣ ਦੱਜੈ ਗੁਣ ਬਾਹਰੀ ਜਿਸ ਦੂਜੈ ਪਾਏ ਪਿਆਰ ਨਾਨਕ ਪ੍ਰੇਰਤੀ ਸਾਰ ਨ ਜਾਣੀ ਸਭ ਸੀ ਗਾਰਖੁਆਰ ਪਉੜੀ ਸਚਾ ਅਲਖ ਅਭਿਓ ਹੱਠ ਨ ਪਤੀਜਾਈ ਇਕ ਗਾਵੈ ਹੈ ਰਾਗ ਪਰਿਆ ਰਾਗ ਨ ਭੀਜਾਈ ਇਕ ਨਚ ਨਚ ਪੂਰਹਿ ਤਾਲ ਭਗਤ ਨ ਕੀਜਾਈ ਇਕ ਅੰਨ ਨ ਖਾਹੇ ਮੂਰਖ ਤਿਨਾ ਕਿਆ ਕੀਜਾਈ ਤ੍ਰਿਸ਼ਨਾ ਹੋਈ ਬਹੁਤ ਕਿਵੈ ਨ ਤੀਜਾਈ ਕਰਮ ਵਦਹ ਹੈ ਕੇ ਕਰਮ ਵਦਹ ਕੈ ਲੋਵ ਖਾਪ ਮਰੀ ਜਾਈ ਲਾਹ ਨਾਮ ਸੰਸਾਰ ਅੰਮ੍ਰਿਤ ਪੀਜਾਈ ਹਰ ਭਗਤੀ ਅਸਨੇਹ ਗੁਰਮੁਖ ਕੀਜਾਈ ਨੋ ਲੋਕ ਮਹਲਾ ਤੀਜਾ ਗੁਰਮੁਖ ਮਲਾਰ ਰਾਗ ਜੋ ਕਰਹਿ ਤਿਨ ਮਨ ਤਨ ਸੀਤਲ ਹੋਇ ਗੁਰ ਸਬਦੀ ਏਕ ਪਛਾਣਿਆ ਏਕੋ ਸੱਚਾ ਸੋਇ ਮਨ ਤਨ ਸੱਚਾ ਸਾਚ ਮਨ ਸੱਚੇ ਸੱਚੀ ਸੋਇ ਮੰਦਰ ਸੱਚੀ ਭਗਤ ਹੈ ਸਹਜੇ ਹੀ ਪਤ ਹੋਇ ਕਲ ਯੁਗ ਮਹਿ ਘੋਰ ਅੰਧਾਰ ਹੈ ਮਨ ਮੁਖ ਰਾਹ ਨ ਕੋਇ ਸੇਵੜ ਭਾਗੀ ਨਾਨਕਾ ਜਿਨ ਗੁਰਮੁਖ ਪ੍ਰਗਟ ਹੋਇ ਮਹਲਾ ਤੀਜਾ ਇੰਦ ਵਰਸੈ ਕਰ ਦਇਆ ਲੋਕਾਂ ਮਨ ਉਪਜਾ ਚਾਓ ਜਿਸ ਕਾ ਹੁਕਮ ਐਂਡ ਵਰਸਦਾ ਤਿਸ ਕੈ ਸਦ ਬਲਿਹਾਰਾ ਜਾਓ ਗੁਰਮੁਖ ਸਬਦ ਸਮਾਲੀਐ ਸੱਚੇ ਕੇ ਗੁਣ ਗਾਓ ਨਾਨਕ ਨਾਮ ਰੱਤੇ ਜਨ ਨਿਰਮਲੇ ਸਹਜੇ ਸੱਚ ਸਮਾਓ ਪਉੜੀ ਗੂ ਪੂਰਾ ਸਤਗੁਰ ਸੇਵ ਪੂਰਾ ਪਾਇਆ ਪੂਰਾ ਕਰਮ ਪੂਰਾ ਕਰਮ ਧਿਆਏ ਪੂਰਾ ਸਬਦ ਮਨ ਵਸਾਇਆ ਪੂਰਾ ਗਿਆਨ ਧਿਆਨ ਮੈਲ ਚੁਕਾਇਆ ਹਰ ਸਰ ਤੀਰਥ ਜਾਣ ਮੰਨੂਆ ਮੰਨੂਆ ਨਾਇਆ ਸਬਦ ਮਾਰੇ ਮਨ ਮਾਰ ਧਨ ਜੜੇ ਦੀ ਮਾਇਆ ਦਰ ਸੱਚਾ ਸਚਿਆਰ ਸੱਚਾ ਆਇਆ ਪੁੱਛ ਨਾ ਸਕੈ ਕੋਇ ਜਾਂ ਖਸਮੈ ਪਾਇਆ ਨਾਨਕ ਸੱਚ ਸਲਾਹੇ ਲਿਖਿਆ ਪਾਇਆ ਦਰ ਸੱਚਾ ਸਚਿਆਰ ਸੱਚਾ ਆਇਆ ਪੁੱਛ ਨਾ ਸਕੈ ਕੋਇ ਜਾਂ ਖਸਮੈ ਪਾਇਆ ਨਾਨਕ ਸੱਚ ਸਲਾਹੇ ਲਿਖਿਆ ਪਾਇਆ ਕੋਚ ਨਾ ਸਕਾ ਕੋਈ ਜਾਂ ਖਸਮ ਆ ਪਾਇਆ ਨਾਨਕ ਸੱਚ ਸਲਾਹੇ ਲਿਖਿਆ ਪਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ